की ना है तेरा? अमजद हुसैन। अमजद की वाक्य होया? दो भरावां नू मारता तू कतल करता? सुबह दे टाइम ना छोटा उन्हां दा बच्चा मैनू कहिंदा मैं अंदर जांदा सी ते दूसरे ना दोस्तां नू कहिंदा कि है ना इन्ने साडे दो कबूतर चुक ले ने। अच्छा। ते मैं क्या कर, मैं चुकन ही चला गया वहां किथे दो की ते वी की, अगर मैं चुकने ही ते मैं बाकी नहीं चोक सकदा सी। मैं गल बता फिर भी अगर तुहानू किसे ने देखिया या शक शुबा या किसे ने देखिया या कोई तो मेरे को तुसी लै सकदे हो। ऐ किन्ने किया तैनू? ऐ उंदे जेड़ा वड्डा जवेद कतल होया उंदे बेटे ने किया। ओदे बेटे ने किया कि तू कबूतर चुक ले? चुक ले। अच्छा फिर तो किन्नी साल दा बच्चा? ओया मेरे भाई दी उम्र दा ही। दरवाजे के जाके खड़ा हो गया। अच्छा। नाल ही उन्होंने कैरी डब्बा खड़ा है, वो दूसरे ने जा कहिंदा कि यार अपने कैरी डब्बे दे ना स्टिकर पोट रहा। मैं उन्होंने कहा, मैं कहा यार बच्चा थोड़ी है जेड़े मैं तुहाडे कैरी डब्बे दे स्टिकर पोटांगा। ते इन्नी देर च उन्हें गाली गलोच करन लग पे अंदर जाके, ते मैं मैनू गुस्सा आया थोड़ा, ते मैं दरवाजे तक उन्हें चला, मैं यार तू अंदर क्यों गालां काट रहे, बाहर निकल के गालां काट। थोड़ी गाली गलोच होया ते लड़ाई खत्म हो गई। अच्छा किन्ने कराई खत्म? मलेदारा ने लड़ाई खत्म करवाई। फिर लड़ाई खत्म हो गई, मैं अपने घर चला गया। वालदा आए ने मेरे अदारे दाखिल करवा ली ना लैके गए ने तेनू नशा दे वजह तो। अच्छा। ते वो मैं चला गया ते वापसी ना उन्होंने दारे वाले ना कल का टाइम अगले दिन का दे दिया। ते वापस आया मैं बाट चौक, ते मैं छोटे भाई को रिक्शा फड़िया, मैं यार तुम घर जाओ तो मैं काम ते चला जावा। तो मैं अली रिक्शा लैके थोड़ा पिछे आया सवारी की वजह तो, देखदा कोई सवारी तो उन्होंने कोई मुंडे कट्ठे किए हुए थे, तो उन्होंने मैंने इशारा किया तो मैं चला गया। फोन किया सलमान नु, छोटे मुंडे नु जिने लड़ाई शुरू की थी, उस टाइम की नाम है बच्चे का? अदील। अच्छा। जवेद दा पुत्र? हां जी जवेद दा पुत्र। अच्छा। उन्ने उस तो बाद मेरे वालदा आ गए ने, इन्हां दी वजह तो ना लड़ाई नहीं कीती हैगी। ते अम्मी मैनूं कहंदे हां जी की कह रहे? मैं कुछ नहीं कह रहे सी, बस पुछ दस रहे सी। मैं कोई गल नहीं तुसी घर चले गए। अच्छा। ते उस तरह ही ओह घर चले गए ने, ते मैं काम ते चला गया। मैं कोई दो तीन घंटे रिक्शा चलाया, चलाण तो बाद मैं वापस आया बाट चौक, ते मैं देखिया कि अब्बू ना छुट्टी दा टाइम सी, अब्बू दी ना लत दा मसला, डॉक्टर ने पट्ठे टीका लाया, चलना इहदे लई मुश्किल है, घर चल के नहीं जा सकदे किसे नूं मोटरसाइकिल वगैरह। ते मैं कहा चलो मैं जा रहा, मैं कहा अब्बू जाना है तुसीं घर? कहिंदे हां जी जाना है। मैं ओह नाल बिठाया ते मैं घर चला गया। नहीं ऐ मुंडे ने जदों तैन बुलाया उस तों बाद? हाँ जी। अच्छा। मैं काम ते चला गया, वापस आया वहां ते उस तो बाद साढ़े को पांच का टाइम सी। हाँ। ते मैं अब्बू नूं छुट्टी हुई ते मैं नाल लैके घर चला गया। घर कोई नहीं, सिस्टर मेरी सी ते वाल साहब नूं मैं लैके घर गया। ते उस तरह मैं एक दोस्त मिलिया ते मैं उन थोड़ा ना परे गली दे कोने ते चला गया। उन्दे इन्नी देर च ना उनका वाल साहब आए ने, आके ना अब्बू लामा लैके आए ने। अच्छा। तो मैं कहा यार लामा लैके आए, मैं नहीं आया है, मैं वो निकले ने, तो मैं दो मिनट बाद मैं घर चला गया। अच्छा। तो इन्नी देर च ना दरवाजा खड़किया, तो मैं दरवाजा खोलिया जाके, तो ना इन्होंने बच्चे कह रहे फड़ लैन फड़ लैन, मैं उन जी ना कुंडी लाई तो अंदर चला गया। तो मैं जा गया, मैं कहा अब्बू जी ना बाल लड़ाई का प्रोग्राम बना रहे ने, तो मैं कुंडी ला के अंदर आ गया। किन्ने बंदे सी? उस टाइम नहीं, उस टाइम सिर्फ उन्होंने बच्चा थे, बच्चे से बाहर थे, उन्होंने मुंडा ही छोटा। अच्छा। इस गल कोई अबू कहता अच्छा मैं जाके ना दे दा, मैं समझाना उन्होंने। तो अबू की लत का मसला, इन्होंने कोई दरवाजे अगर जाते कोई दो चार पांच मिनट लग गए होंगे, तो हाली दरवाजे को कुंडी से पहुंचे ने, तो उन्हें एक दम डंडिया ना इटा नाल दरवाजा कुटिया। अच्छा। अबू ने कुंडी खोल दी है, जिस तरह ही इन्हें कुंडी खोली उन्होंने डंडिया नाल अबू ने कुटना शुरू कर दिया। अबू ने डंडा मारिया मत्थे दे विच, तो अबू का सिर पाट गया, तो खून निकलना शुरू हो गया। अच्छा। ते उस तरह मैं बाहर आया, ते वो किचन च किन्ने टांके लगे? टांके नहीं लगे, वो वक्ती तौर उन्होंने ब्लीडिंग हुई काफी, कपड़े सारे खून दे भरे जे पहले दिन दे। अच्छा। टांके नहीं लगे। अच्छा। ते वो गुस्से दे विच बस वो अंदर दाखिल हो गए ने, ते वो मेरे हाथ च छुरी लग, मैं नहीं सी कोई ऐसा इरादा है कतल नहीं सी कोई कुछ नहीं सी, ते उन्होंने मैनूं मारना शुरू कर, छुरी वो किचन च पई हुई सी, छुरी ना सब्जी कटण वाली नहीं दूसरी छुरी वड्डी सी, वो ना कि सब्जी वाली छुरी टुट गई सी, ते नाले ईद दी कुर्बानी गोश्त गूश ली उन्हें कढ़ी सी घर दिया। अच्छा। वो छुरी मेरे हाथ लग गई, ते वो मैनूं ना मारदे मारदे ना बाहर लै आए दरवाजे तक, छुरी फड़ी है? हाँ छुरी फड़ी है। अच्छा। ते वो मैं अलबत्ता फिर भी जी गुस्सा आया, ते मैं ना छुरी दी साइड ते ही रखी कुट खांदा रहा डंडियां दे नाल। अच्छा। ते वो फिर मैनूं जो गुस्सा आया ते मैं उन्हां टेढ़ियां छुरियां मारियां ने एक दो। अच्छा। वो फिर भी नहीं मेरे तो हटे। टेढ़ियां की मतलब? मैं समझ गया नहीं, तिरछी छुरी मारी है, सीधी नहीं मारी है। अच्छा, तिरछी ना की होंदा?
ਕੋਈ ਜ਼ਖਮ ਕੱਟ ਲੱਗ ਜਾਏ ਹਲਕਾ ਜਿਹਾ ਕੱਟ ਲੱਗ ਜਾਏ ਡਰ ਜਾਣੇ ਹਾਂ ਅੱਛਾ ਫਿਰ ਉਸ ਤੋਂ ਉਹ ਮੈਂ ਇਸ ਇਰਾਦੇ ਲੇਕਿਨ ਉਹ ਨਹੀਂ ਮਿਲ ਰਹੇ ਬਾਅਦ ਆਏ ਉਹਨਾਂ ਮੈਂ ਇਕੱਲਾ ਸੀ ਉਹ ਸਾਰੇ ਭਰਾ 10-12 ਜਣੇ ਹੈਗੇ ਸੀ ਉਹਨਾਂ ਦਾ ਪਿਓ ਸੀ ਉਹਨਾਂ ਭਰਾ ਸੀ ਉਹਨਾਂ ਦੇ ਬੱਚੇ ਸੀ ਵੱਡੇ ਉਹਦਾ ਉਹ ਜਿਹੜਾ ਹੈਗਾ ਸੀ ਉਹ ਗੇਮਾਂ ਵਾਲਾ ਉਹਦਾ ਸਾਲਾ ਉਹ ਸੀ ਨਾਲ ਇੱਕ ਦੋ ਮੁੰਡੇ ਸੀ ਉਹ 10-12 ਜਣੇ ਆਏ ਮੈਂ ਇਕੱਲਾ ਹੈਗਾ ਸੀ ਤੇ ਮੈਂ ਉਹਨਾਂ ਨੂੰ ਡਰਾਉਣ ਲਈ ਮਾਰਿਆ ਵੀ ਹੈ ਲੇਕਿਨ ਉਹ ਨਹੀਂ ਹਟੇ ਉਹ ਮੈਨੂੰ ਮਾਰਦੇ ਰਹੇ ਨੇ ਫਿਰ ਮੈਨੂੰ ਗੁੱਸੇ ਦੇ ਵਿੱਚ ਬਸ ਸਮਝ ਨਹੀਂ ਲੱਗੀ ਇੱਕ ਦਿਮਾਗ ਤੇ ਕਿੱਥੇ ਮਾਰਿਆ ਉਹਨਾਂ ਨੇ ਤੈਨੂੰ ਕਿੰਨਾ ਕੁ ਮਾਰਿਆ ਕਿੰਨੀ ਦੇਰ ਮਾਰਦੇ ਰਹੇ ਤੈਨੂੰ ਤੇ 2-4 ਮਿੰਟ ਮੈਨੂੰ ਮਾਰਦੇ ਕਿੱਥੇ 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 ਵੱਜੀਆਂ ਸੱਟ ਬਸ ਉਹ ਡੰਡੇ ਮਾਰਦੇ ਰਹੇ ਬਾਜ਼ੂ ਤੇ ਆ ਕਮਰ ਚ ਨਿਸ਼ਾਨ ਹੈਗਾ ਨਿਸ਼ਾਨ ਨਹੀਂ ਹੈ ਬਾਜ਼ੂ ਤੇ ਆ ਸੱਟ ਜ਼ਰੂਰ ਹੈ ਕਿੱਥੇ ਹੈ ਵੀ ਇਹ ਜ਼ਖਮ ਹੋਇਆ ਸੀ ਅੱਗੇ ਨਾ ਕਾਫੀ ਕਿਹੜਾ ਹੈ ਹਲਕਾ ਜਿਹਾ ਜਿਹੜਾ ਇਹ ਗਹਿਰਾ ਸੀ ਕਾਫੀ ਇਹ ਤੇ ਇੰਜ ਲੱਗ ਰਿਹਾ ਦਾਣਾ ਨਿਕਲਿਆ ਤੇਰੇ ਤੇ ਦਾਣਾ ਨਹੀਂ ਹੈ ਜ਼ਖਮ ਕੋਈ ਲੱਗ ਕੋਈ ਚੀਜ਼ ਵੱਜੀ ਹੈ ਕੀ ਸੀ ਉਹਨਾਂ ਦੇ ਹੱਥ ਚ ਡੰਡੇ ਦਾ ਡੰਡੇ ਦਾ ਤਾਂ ਜ਼ਖਮ ਨਹੀਂ ਲੱਗਦਾ ਡੰਡੇ ਦਾ ਨਹੀਂ ਕੋਈ ਹੋਰ ਚੀਜ਼ ਫਿਰ ਹੋਰ ਤੈਨੂੰ ਕੁੱਟਿਆ ਲੇਕਿਨ ਨਿਸ਼ਾਨ ਨਹੀਂ ਪਿਆ ਅੱਬੂ ਦਾ ਵੀ ਸਿਰ ਪਾਟਾ ਲੇਕਿਨ ਟਾਂਕੇ ਨਹੀਂ ਲੱਗੇ ਅੱਛਾ ਫੇਰ ਅੱਗੇ ਉਹ ਬਸ ਉਸ ਤੋਂ ਬਾਅਦ ਨਹੀਂ ਬਾਹਰ ਗੁੱਸੇ ਦੇ ਵਿੱਚ ਮੇਰੇ ਕੋਲ ਚੱਲ ਗਈ ਛੁਰੀ ਉਹ ਸਿੱਧੀ ਵੱਜ ਗਈ ਬਸ ਉਹ ਕਹਿੰਦੀ ਚੱਲੀ ਛੁਰੀ ਕਹਿੰਦੀ ਮਾਰੀ ਕਿਹਨ ਮਾਰੀ ਪਹਿਲੇ ਪਹਿਲੇ ਉਹ ਜਵੇਦ ਨੂੰ ਵੱਜੀ ਵੱਡੇ ਨੂੰ ਕਿ ਕਿੱਥੇ ਕਰਕੇ ਪੇਟ ਚ ਵੱਜੀ ਹੈ ਕਿੱਥੇ ਕਰਕੇ ਇੱਧਰ ਹਾਂ ਇੱਥੇ ਕਰਕੇ ਵੱਜੀ ਹਾਂ ਇੱਕ ਮਾਰੀ ਇੱਕ ਹੀ ਮੈਲ ਉਹਨੂੰ ਵੱਜੀ ਕਿੰਨੀ ਕਿ ਅੰਦਰ ਗਈ ਸੀ ਛੁਰੀ ਜਵੇਦ ਨੂੰ ਨੀ ਮਾਰੀ ਫਿਰ ਉਹ ਦੂਸਰੇ ਨੂੰ ਵੱਜੀ ਹੈ ਕਿਹੜੇ ਨੂੰ ਛੋਟੇ ਸਲਮਾਨ ਨੂੰ ਅੱਛਾ ਉਹਨੂੰ ਕਿੱਥੇ ਮਾਰੀ ਉਹਦੇ ਵੀ ਇੱਥੇ ਕਰਕੇ ਵੱਖੀ ਦੇ ਕੋਲ ਕਰਕੇ ਵੱਜੀ ਉਹਨੂੰ ਵੀ ਜ਼ੋਰ ਦੀ ਮਾਰੀ ਹਾਂ ਥੋੜੀ ਛੁਰੀ ਵੱਜੀ ਬਾਕੀ ਪਤਾ ਨੀ ਅਲਬਤਾ ਨਹੀਂ ਸਮਝ ਉਸ ਟਾਈਮ ਇਨਸਾਨ ਨੂੰ ਲਾ ਹਾਂ ਬਸ ਉਹਨੇ ਵੀ ਮਾਰੀ ਦੋ ਛੁਰੀਆਂ ਮਾਰੀਆਂ ਤੇ ਤੀਸਰੇ ਬੰਦੇ ਨੂੰ ਵੀ ਜ਼ਖਮੀ ਕੀਤਾ ਕਿਉਂ ਉਹਦੇ ਬਾਜ਼ੂ ਤੇ ਉਹ ਕੱਟ ਹੀ ਜਿਹੜਾ ਲੱਗਿਆ ਪਹਿਲੇ ਸ਼ੁਰੂ ਤੇ ਜਿਹੜਾ ਕੱਟ ਲਾਇਆ ਉਹ ਕੱਟ ਹੀ ਲੱਗਿਆ ਬਸ ਅੱਛਾ ਫੇਰ ਕੀ ਹੋਇਆ ਫਿਰ ਉਹ ਇਸ ਤਰ੍ਹਾਂ ਉਹਨਾਂ ਬੰਦੇ ਬੁੰਦੇ ਪੈ ਗਏ ਨੇ ਉਹਨਾਂ ਨੇ ਅੰਦਰ ਮੈਨੂੰ ਲੈ ਗਏ ਨੇ ਤੇ ਉਹ ਸਾਹਮਣਾ ਮਲੇਦਾਰ ਸੀ ਉਹਨੇ ਮੇਰੇ ਕੋਲ ਛੁਰੀ ਫੜੀ ਹੈ ਤੇ ਉਹ ਛੁਰੀ ਉਹਨੂੰ ਦੇ ਕੇ ਫਿਰ ਮੈਂ ਉਹ ਤੋਂ ਫਰਾਰ ਹੋ ਗਿਆ ਮਗਰ ਅੱਛਾ ਫਰਾਰ ਹੋ ਗਿਆ ਉਹ ਦੋਨੋਂ ਭਰਾਵਾਂ ਦਾ ਫਿਰ ਤੈਨੂੰ ਫਰਾਰ ਹੋਇਆ ਕੀ ਪਤਾ ਲੱਗਾ ਕਿਸੇ ਦਾ ਫੋਨ ਆਇਆ ਹਾਂਜੀ ਉਹ ਇੱਕ ਦਾ ਮੈਨੂੰ ਪਤਾ ਲੱਗਿਆ ਕਿ ਉਹ ਮੌਕੇ ਤੇ ਜਵੇਦ ਮਰ ਗਿਆ ਅੱਛਾ ਤੇ ਹਸਪੀਟਲ ਲੈ ਗਏ ਤੇ ਕਿੱਥੇ ਸੀ ਉਸ ਟਾਈਮ ਤੇ ਮੈਂ ਉਸ ਟਾਈਮ ਬਾਗੜੀਆਂ ਚੌਕ ਜਾ ਅੱਛਾ ਬਾਗੜੀਆਂ ਚੌਕ ਜਦੋਂ ਪਤਾ ਲੱਗਾ ਇੱਕ ਮਰ ਗਿਆ ਫਿਰ ਕੀ ਹੋਇਆ ਕੁਝ ਕੀ ਫੀਲਿੰਗ ਕੀ ਸੀ ਤੇਰੀ ਫੀਲਿੰਗ ਇਹ ਸੀ ਕਿ ਇਨਸਾਨ ਦਾ ਇੱਕ ਇਨਸਾਨ ਇਹ ਖੂਨ ਕਰਨਾ ਪੂਰੀ ਇਨਸਾਨੀਅਤ ਦਾ ਕਤਲ ਕਰਨਾ ਹੈ ਤੇ ਬਸ ਗਲਤੀ ਤੇ ਕਰ ਲਈ ਉਹਦਾ ਪਛਤਾਵਾ ਜ਼ਿੰਦਗੀ ਭਰ ਰਹੇਗਾ ਕੀਤਾ ਮੈਂ ਲੇਕਿਨ ਉਹਦੀ ਸਜ਼ਾ ਮੇਰਾ ਭਰਾ ਮੌਕੇ ਤੇ ਮੌਜੂਦ ਨਹੀਂ ਸੀ ਮੈਂ ਵਾਲਦਾ ਨੂੰ ਲੈ ਕੇ ਗਿਆ ਸੀ ਇਹਨੂੰ ਮਿਲ ਰਹੀ ਹੈ ਮੇਰੇ ਬੁੱਢੇ ਬਾਪ ਨੂੰ ਸਜ਼ਾ ਮਿਲ ਰਹੀ ਹੈ ਇਸ ਤੋਂ ਵੱਡੀ ਕੋਈ ਨਹੀਂ ਹੈ ਇਨਸਾਨੀਅਤ ਦਾ ਇੱਕ ਇਨਸਾਨ ਦਾ ਕਤਲ ਕਰਨਾ ਪੂਰੀ ਇਨਸਾਨੀਅਤ ਦਾ ਕਤਲ ਹੁਣ ਉਹ ਦੋਨੋਂ ਕਤਲ ਹੋ ਗਏ ਮਤਲਬ ਜੈਂ ਤੈਨੂੰ ਉਹਨੇ ਮਾਰਿਆ ਨਾ ਤੇਰੇ ਜਿਸਮ ਤੇ ਨਿਸ਼ਾਨ ਹੈ ਜੈਂ ਤੂੰ ਝੂਠੀ ਕਹਾਣੀ ਦੱਸ ਰਹੇ ਨਹੀਂ ਨਹੀਂ ਝੂਠ ਅਗਰ ਤੂੰ ਸੱਚ ਬੋਲਦਾ ਹੋਵੇ ਤੇ ਨਿਸ਼ਾਨ ਤੇ ਹੋਵੇ ਤੂੰ ਇਹ ਕਿਹੜਾ ਨਿਸ਼ਾਨ ਹੈ ਤੇ ਦਾਣਾ ਨਿਕਲਿਆ ਲੱਗ ਰਿਹਾ ਦਾਣਾ ਨਹੀਂ ਨਿਕਲਿਆ ਆ ਸਰ ਦਾਣਾ ਨਹੀਂ ਨਿਕਲਿਆ ਉਹਦੇ ਵਿੱਚ ਹੀ ਵੱਜੀ ਹੈ ਲੜਾਈ 'ਚ ਪਤਾ ਨਹੀਂ ਹੁਣ ਕੀ ਚੀਜ਼ ਨਹੀਂ ਇੰਨੀ ਕਿਹੜੀ ਖੌਫਨਾਕ ਲੜਾਈ ਸੀ ਕੋਈ ਗੈਰਤ ਦਾ ਮਸਲਾ ਸੀ ਜਿਹੜਾ ਤੂੰ ਉਹਨਾਂ ਨੂੰ ਚਾਕੂਆਂ ਮਾਰ ਕੇ ਦੋ ਭਰਾ ਕਤਲ ਕਰਕੇ ਸਰ ਉਹ ਬਸ ਐਸੇ ਵੇ ਵਾਲਦ ਸਾਹਿਬ ਨੂੰ ਜਦੋਂ ਮਾਰਿਆ ਤੇ ਬਸ ਉਸੇ ਵੇ ਤੋਂ ਮੈਨੂੰ ਗੁੱਸਾ ਆ ਗਿਆ ਉਹਨਾਂ ਦੀ ਨਹੀਂ ਤੇ ਉਸਾ ਕੋਈ ਐਸਾ ਲੜਾਈ ਦਾ ਕੋਈ ਕਤਲ ਦਾ ਇਰਾਦਾ ਨਹੀਂ ਸੀ ਕੋਈ ਐਸੇ ਜ਼ਿਹਨ ਨਹੀਂ ਸੀ ਕਿ ਮੈਂ ਤੇ ਕੁੰਡੀ ਲਾ ਕੇ ਅੰਦਰ ਚਲਾ ਗਿਆ ਤੇ ਲੜਾਈ ਖਤਮ ਹੋ ਜਾਵੇ ਅਬਵਾਲ ਸਾਹਿਬ ਨਾ ਵੀ ਅਗਰ ਕੁੰਡੀ ਖੋਲਦੇ ਤੇ ਸ਼ਾਇਦ ਮੈਂ ਨਾ ਹੀ ਕਰਦਾ ਕੁੱਟੀ ਵੀ ਜਾਂਦੇ ਤੇ ਮੈਂ ਨਾ ਨਿਕਲਦਾ ਬਾਹਰ ਬਸ ਅਬਵਾਲ ਸਾਹਿਬ ਨੇ ਕੁੰਡੀ ਖੋਲੀ ਹੈ ਤੇ ਅਗਰ ਚਲੋ ਉਹਨਾਂ ਖੋਲੀ ਸੀ ਕੁੰਡੀ ਹੈ ਉਹ ਤੇ ਮਜ਼ਦੂਰ ਆਦਮੀ ਨੇ ਉਹਨਾਂ ਦੀ ਲੱਤ ਦਾ ਮਸਲਾ ਉਹਦੇ ਕੋਲ ਚੱਲਿਆ ਵੀ ਨਹੀਂ ਜਾਂਦਾ ਉਹਨਾਂ ਨੂੰ ਮਾਰਨਾ ਤੇ ਅਗਰ ਲੜਾਈ ਚਲੋ ਬੋਲ ਗਾਲੀ ਗਲੋਚ ਹੋਇਆ ਸੀ ਮੇਰੇ ਨਾਲ ਹੋਇਆ ਸੀ ਮੈਨੂੰ ਮਾਰ ਲੈਂਦੇ ਮੈਂ ਫਿਰ ਵੀ ਬਰਦਾਸ਼ਤ ਹੋ ਜਾਂਦਾ ਇਹਨਾਂ ਨੂੰ ਅਬਵਾਲ ਸਾਹਿਬ ਨੂੰ ਮਾਰਿਆ ਜਿੰਦੀ ਵਜ੍ਹਾ ਤੋਂ ਮੇਰੇ ਕੋਲ ਵਕਤੀ ਤੌਰ ਨਹੀਂ ਦਿਮਾਗ ਨੂੰ ਬਰਦਾਸ਼ਤ ਕੀਤਾ ਤੇ ਉਹ ਬਸ ਹੱਥੇ ਛੁਰੀ ਲੱਗ ਗਈ ਤੇ ਉਹ ਚੱਲ ਗਈ ਬਸ ਕੋਈ ਇਰਾਦਾ ਕਤਲ ਨਹੀਂ ਸੀ ਕੋਈ ਜ਼ੇਨ ਨਹੀਂ ਸੀ ਜ਼ੇਨ ਨਹੀਂ ਸੀ ਨਹੀਂ ਲੇਕਿਨ ਕਰਤਾ ਅੱਛਾ ਨਸ਼ਾ ਕਰਨਾ ਹਾਂਜੀ ਨਸ਼ਾ ਕਿਹੜਾ ਉਹ ਟੀਕੇ ਲਾਉਣਾ ਸੀ ਨਸ਼ਾ ਕਦੋਂ ਤੋਂ ਹੋ ਗਏ 4-5 ਸਾਲ 4-5 ਸਾਲ ਕਿਸ ਵਜ੍ਹਾ ਤੋਂ ਸ਼ੁਰੂ ਕੀਤਾ ਸੀ ਨਸ਼ਾ ਬਸ ਹਾਂਜੀ ਸ਼ਾਦੀ ਸ਼ੁਦਾ ਤੋਂ ਹਾਂਜੀ ਫੈਮਿਲੀ ਦੀ ਵਜ੍ਹਾ ਤੋਂ ਘਰ ਲੜਾਈ ਝਗੜੇ ਦੀ ਵਜ੍ਹਾ ਤੋਂ ਬਸ ਬੀਵੀ ਹੈ ਬੀਵੀ ਨੇ ਛੱਡ ਕੇ ਗਈ ਹੋਈ ਹੈ ਉਸੇ ਲੜਾਈ ਝਗੜੇ ਦੀ ਵਜ੍ਹਾ ਤੋਂ ਤੇ ਉਹ ਸ਼ੁਰੂ ਤੋਂ ਜਿਉਂ ਸ਼ਾਦੀ ਹੋਈ ਹੈ ਉਹ ਨਾ ਸ਼ੁਰੂ ਤੋਂ ਪਹਿਲੇ ਦਿਨ ਤੋਂ ਲੜਾਈ ਘਰ ਸ਼ਾਦੀ ਕਦੋਂ ਹੋਈ ਸੀ ਤੇਰੀ ਸ਼ਾਦੀ ਨੂੰ ਹੋ ਗਿਆ ਕੋਈ 4-5 ਸਾਲ ਹੋ ਗਏ 5 ਸਾਲ ਹੋ ਗਏ ਤੇ 5 ਸਾਲ ਪਹਿਲੇ ਹੀ ਤੂੰ ਨਸ਼ਾ ਸ਼ੁਰੂ ਕੀਤਾ ਸ਼ਾਦੀ ਕਰਦੇ ਨਾਲ ਨਸ਼ਾ ਵੀ ਕੀਤਾ ਮੈਂ ਬੀਵੀ ਨੂੰ ਗਿਫਟ ਦਿੱਤਾ ਕਿ ਮੈਂ ਨਸ਼ਾਈ ਹੈ ਨਹੀਂ ਪਹਿਲੇ ਨਹੀਂ ਸੀ ਕਰਦਾ ਬਸ ਉਹਨਾਂ ਤਾਂ ਦੱਸਿਆ ਕਿ ਉਹ ਜਿਹੜੇ ਬੱਚੇ ਹੈਗੇ ਹਾਂਜੀ ਦੋ ਬੇਟੀਆਂ ਉਹ ਜਿਹੜੇ ਬੰਦੇ ਮਾਰੇ ਉਹਨਾਂ ਦੇ ਬੱਚੇ ਹੈਗੇ ਹਾਂਜੀ ਇੱਕ ਤੇ ਤੇਰੇ ਭਰਾ ਜਿੰਨਾ ਤੂੰ ਕਹਿ ਰਹੇ ਹੈ ਜਵੇਦ ਦਾ ਹਾਂਜੀ ਤੇ ਸਲਮਾਨ ਦੇ ਵੀ ਹੈਗੇ ਨਹੀਂ ਸਲਮਾਨ ਦੇ ਨਹੀਂ ਨਹੀਂ ਜਵੇਦ ਦੇ ਹੈਗੇ ਹਾਂਜੀ ਤੇ ਉਹਨਾਂ ਦੇ ਬੱਚਿਆਂ ਨੂੰ ਯਤੀਮ ਕਰਤਾ ਤੂੰ ਸਰ ਹੈ ਕੀ ਤੇ ਹੋਣੀ ਉਹਨਾਂ ਦਾ ਪਛਤਾਵਾ ਸਾਰੀ ਜ਼ਿੰਦਗੀ ਰਹੇ ਨਹੀਂ ਐਡਾ ਕਿਹੜਾ ਕੰਮ ਸੀ ਜਿਹੜਾ ਤੂੰ ਉਹਨਾਂ ਨੂੰ ਕਤਲ ਹੀ ਕਰਤਾ ਮਤਲਬ
ਠੀਕ ਹੈ ਜ਼ਖਮੀ ਕਰ ਦਿੰਦਾ ਕੋਈ ਉੱਥੋਂ ਤੂੰ ਭੱਜ ਜਾਂਦਾ ਕੁਛ ਹੋਰ ਕਰ ਲੈਂਦਾ ਉੱਥੇ ਕਤਲ ਕਰਨਾ ਜ਼ਰੂਰੀ ਹੋ ਗਿਆ ਸੀ ਤੇਰੇ ਸਰ ਜ਼ਰੂਰੀ ਤੇ ਨਹੀਂ ਸੀ ਤੁਹਾਨੂੰ ਦੱਸਿਆ ਕਿ ਬਸ ਗੁੱਸੇ ਦੇ ਵਿੱਚ ਇੱਕ ਉੱਤੋਂ ਮੈਂ ਨਸ਼ਾ ਨਸ਼ੇ ਦੀ ਹਾਲਤ 'ਚ ਸਾਂ ਉਸ ਟਾਈਮ ਕਿਹੜੇ ਟੀਕੇ ਕਿਹੜੇ ਲਾਣੇ ਪਾਊਡਰ ਦੇ ਲਾਣੇ ਪਾਊਡਰ ਦੇ ਕਿੱਥੋਂ ਲੈਣਾ ਪਾਊਡਰ ਜਦੋਂ ਵੀ ਲੱਭ ਜਾਂਦਾ ਹੈ ਜਿੱਥੇ ਜਗ੍ਹਾ ਜਗ੍ਹਾ ਵੇਚਦੀ ਦੁਨੀਆ ਕਿੰਨੇ ਦਾ ਮਿਲਦਾ ਹੈ ਪਾਊਡਰ 500,000 ਦਾ ਅੱਛਾ ਕਿੰਨੇ ਟਾਈਮ ਚੱਲਦਾ ਹੈ ਪਿੱਛੇ ਤੇਰੇ ਚੋਰੀ ਦਾ ਵੀ ਮੁਕਦਮਾ ਦਰਜ ਹੈ ਸਰ ਚੋਰੀ ਦਾ ਨਹੀਂ ਬਸ ਐਨ ਨਜਾਇਜ਼ ਹੀ ਪਰਚਾ ਹੋਇਆ 401 ਦਾ ਮੇਰੇ ਤੇ ਪਰਚਾ ਹੋਇਆ ਸੀ ਨਜਾਇਜ਼ ਹੀ ਹੋਇਆ ਸੀ ਕੋਈ ਕੀਤਾ ਨਹੀਂ ਸੀ ਅੱਛਾ ਹੁਣ ਤੂੰ ਦੋ ਭਰਾਵਾਂ ਨੂੰ ਕਤਲ ਕਰਤਾ ਹੈ ਕੀ ਸਜ਼ਾ ਹੋਣੀ ਚਾਹੀਦੀ ਹੈ ਤੇਰੇ ਬਕੋਲ ਤੇਰੀ ਕੀ ਸਜ਼ਾ ਹੋਣੀ ਚਾਹੀਦੀ ਕੀ ਸਮਝਦਾ ਕਈ ਬੱਚੇ ਯਤੀਮ ਕਰਤੇ ਜਵੇਦ ਦੇ ਉਹਦਾ ਭਰਾ ਵੀ ਮਾਰਤਾ ਸਲਮਾਨ ਕੀ ਸਜ਼ਾ ਹੋਣੀ ਚਾਹੀਦੀ ਸਜ਼ਾ ਤੇ ਜੋ ਹੈ ਮੈਨੂੰ ਹੋਣੀ ਚਾਹੀਦੀ ਸਜ਼ਾਏ ਮੌਤ ਦੀ ਸਜ਼ਾ ਤੇ ਹੋਣੀ ਚਾਹੀਦੀ ਤੈਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਚੱਲ ਮੰਨਣਾ ਇਹ ਤੇਰੀ ਅੱਛੀ ਗੱਲ ਹੈਗੀ ਹੈ ਕਿ ਮੰਨ ਤੇ ਰਹੇ ਤੂੰ ਕਮ ਅਜ਼ ਕਮ ਹਵਾਲਾਤ ਕੀ ਸਲਾਖੇ ਹੱਥਕੜੀਆਂ ਬੂੜਾ ਬਾਪ ਔਰ ਬੇਗੁਨਾਹ ਭਾਈ ਅਗਰ ਅਮਜਦ ਉਸ ਦਿਨ ਦਰਗੁਜ਼ਰ ਸੇ ਕਾਮ ਲੇਤਾ ਤੋ ਸ਼ਾਇਦ ਆਜ ਇਤਨੇ ਲੋਕ ਇਸ ਅਜ਼ੀਅਤਨਾਕ ਅਜ਼ਾਬ ਸੇ ਨਾ ਗੁਜ਼ਰ ਰਹੇ ਹੋਤੇ ਬੱਚੇ ਦਾ ਕੀ ਨਾਂ ਹੈ ਤੇਰੇ ਭਰਾ ਦਾ ਨਵੀਦ ਕੀ ਹੋਇਆ ਸੀ ਉਸ ਦਿਨ ਸਰ ਉਸ ਦਿਨ ਤੇ ਸ਼ੁਰੂ ਜਿਸ ਦਿਨ ਸੁਬਾ ਲੜਿਆ ਨਾ ਉਸ ਟਾਈਮ ਵੀ ਮੈਂ ਉੱਥੇ ਮੌਜੂਦ ਨਹੀਂ ਸਾਂ ਮੈਂ ਸਕੂਲ ਸਾਂ ਮੈਂ ਸਕੂਲੋਂ ਆਇਆ ਤੇ ਬੋਲ ਰਹੇ ਸੀ ਤੇ ਮੈਂ ਇਹਨਾਂ ਨੂੰ ਕਿਹਾ ਕਿ ਬਾਈ ਤੁਸੀਂ ਨਾ ਅੰਦਰ ਚੱਲੋ ਅੰਮੀ ਆਏਗੀ ਤੇ ਆਪੇ ਗੱਲਬਾਤ ਕਰ ਲੈਣੀ ਠੀਕ ਹੈ ਉਸ ਤੋਂ ਬਾਅਦ ਗੱਲਬਾਤ ਖਤਮ ਹੋ ਗਈ ਤੇ ਅਸੀਂ ਮੈਂ ਵੀ ਗਿਆ ਭਾਈ ਨੂੰ ਦਾਖਲ ਕਰਾਉਣ ਨਾਲ ਠੀਕ ਹੈ ਅਸੀਂ ਵਾਪਸ ਆਏ ਤੇ ਇਹਨਾਂ ਰਿਕਸ਼ਾ ਲੈ ਲਿਆ ਤੇ ਮੇਰਾ ਮੋਬਾਈਲ ਹੋ ਗਿਆ ਸੀ ਖਰਾਬ ਠੀਕ ਹੈ ਅਸੀਂ ਮੋਬਾਈਲ ਅੰਕਲ ਨੂੰ ਫੋਨ ਕੀਤਾ ਅੰਕਲ ਨੇ ਕਿਹਾ ਮੇਰੇ ਪਾਸ ਆ ਜਾਓ ਹਮ ਉੱਧਰ ਚਲੇ ਗਏ ਮੋਬਾਈਲ ਲੈਣੇ ਠੀਕ ਹੈ ਹਮੇ ਉੱਧਰ ਬੈਠੇ ਹੀ ਹੈ ਥੋੜ੍ਹੀ ਦੇਰ ਹੋਈ ਹੈ ਤਾਂ ਹਮੇ ਫੋਨ ਆਇਆ ਠੀਕ ਹੈ ਤਾਂ ਫੋਨ ਆਇਆ ਤਾਂ ਉਹਨਾਂ ਨੇ ਆਪੀ ਨੇ ਕਿਹਾ ਹਮੇ ਸਮਝ ਨਹੀਂ ਆਏ ਉਹਨਾਂ ਨੇ ਕਿਹਾ ਕਿ ਭਾਈ ਕੋ ਨੇ ਛੁਰੀਆਂ ਮਾਰ ਦੀ ਹਮੇ ਮੰਮਾ ਕੋ ਸਮਝ ਆਈ ਹੈ ਕਿ ਭਾਈ ਕੋ ਛੁਰੀਆਂ ਲੱਗੀ ਹੈ ਤਾਂ ਹਮ ਉੱਧਰ ਸੇ ਫੌਰਨ ਨਿਕਲੇ ਹੈ ਠੀਕ ਹੈ ਫੌਰਨ ਨਿਕਲੇ ਜੈਸੇ ਆਏ ਵਹਾਂ ਪੇ ਰਸ਼ ਤਾਂ ਐਂਬੂਲੈਂਸ ਖੜੀ ਥੀ ਅੰਮੀ ਕੋ ਵੀ ਲਗਾ ਮੁਝੇ ਵੀ ਲਗਾ ਕਿ ਵਾਕਿਆ ਭਾਈ ਕੋ ਲੱਗੀ ਹੈ ਜੈਸੇ ਹੀ ਮੈਂ ਆਗੇ ਗਿਆ ਹੂੰ ਉਸ ਰਿਕਸ਼ੇ ਕੇ ਪਾਸ ਜਹਾਂ ਪੇ ਵੋ ਉਸਕਾ ਬੜਾ ਭਾਈ ਜਵੇਲ ਲੇਟਾ ਹੋਇਆ ਥਾ ਠੀਕ ਹੈ ਉਸਕੋ ਉਠਾ ਕੇ ਉਸ ਸਟ੍ਰੈਚਰ ਮੇ ਡਾਲ ਰਹੇ ਥੇ ਉਹ ਐਂਬੂਲੈਂਸ ਮੇ ਤੋ ਮੈਨੇ ਦੇਖਾ ਮੈਨੇ ਕਿਹਾ ਉਨ ਭਾਈ ਨੇ ਮਾਰੀ ਉਨਕੋ ਤੋ ਉਹਨਾਂ ਨੇ ਜੈਸੇ ਉਨਕੇ ਲੜਕੇ ਵਗੈਰਾ ਖੜੇ ਥੇ ਉਹਨਾਂ ਨੇ ਮੁਝੇ ਦੇਖਾ ਉਹਨਾਂ ਨੇ ਮੁਝੇ ਮਾਰਨਾ ਸ਼ੁਰੂ ਕਰ ਦਿਆ।